स्वागत है साढ़े सारे दर्शकों का साड़ी खास धार्मिक पेशकश सिख सरगर्मिया। इस विशेष प्रोग्राम विच श्रोमणी गुरद्वारा प्रबंधक कमेटी वालों सिख पंथ की चढ़ती कला, गुरद्वारा साहबान की सांभ संभाल, पंथक प्रचार प्रसार हित किए जाते समाजिक धार्मिक कार्यों संगत तक पहुँचाने का उपराला किया जाता है। इस दे नाल ही पावन पित्र इतिहासिक दिहाड़ों की महत्ता आप जी नाल सांझी की जाती है। सो प्रोग्राम की शुरुआत करते हैं पंथक हलके दियां सरगर्मियां दे नाल। श्रोमणी गुरुद्वारा प्रबंधक कमेटी के प्रधान एडवोकेट हरजिंदर सिंह धामी की अगवाई विच बीते दिनी अंतरिंग कमेटी की एकत्रता दौरान सचखंड श्री हरिमंदर साहब के मुख दरवाजिया से स्कैनर मशीना लगाउण दा फैसला किया गया। इस तो इलावा होर कई अहम फैसलों नूं भी अंतरिंग कमेटी ने प्रवानगी दी है। श्रोमणी गुरुद्वारा प्रबंधक कमेटी के प्रधान एडवोकेट हरजिंदर सिंह धामी ने जानकारी देंदिया दस्या कि सचखंड श्री हरिमंदर साहब विखे देश विदेश तो लखां दी गिनती विच संगत नतमस्तक होण दे लई आउंदी है। इत्थे प्रबंधां नूं होर चुस्त दुरुस्त ਬਣਾਉਣ ਲਈ ਹਰ ਦਰਵਾਜ਼ੇ ਤੇ ਸਕੈਨਰ ਮਸ਼ੀਨਾਂ ਲਗਾਈਆਂ ਜਾਣਗੀਆਂ। ਸੋ ਅੱਜ ਦੀ ਮੀਟਿੰਗ 'ਚ ਫੈਸਲਾ ਹੋਇਆ ਕਿ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਦੇ ਜਿਹੜੇ ਮੁੱਖ ਦੁਆਰ ਆ ਉੱਥੋਂ ਸੰਗਤਾਂ ਜਿਹੜੇ ਐਂਟਰ ਹੋਣਗੀਆਂ ਉੱਥੇ ਮੁੱਖ ਤੌਰ 'ਤੇ ਜਿਹੜੇ ਆ ਉਹ ਸਕੈਨਰ ਲਾਏ ਜਾਣਗੇ ਤਾਂ ਕਿ ਕੋਈ ਵੀ ਵਿਅਕਤੀ ਲੁਕੋ ਕੇ ਜਾਂ ਹੋਰ ਕਿਸੇ ਢੰਗ ਦਾ ਕੋਈ ਨਸ਼ਾ ਆਦਿਕ ਜਾਂ ਕੋਈ ਹੋਰ नशीला पदार्थ ना लैके जा सके। सो ये स्कैनर लाने का एक फैसला होया। ਉਹਨਾਂ ਦੱਸਿਆ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤ ਦੀ ਵੱਡੀ ਆਮਦ ਬਣੀ ਰਹਿੰਦੀ ਹੈ, ਜਿਸ ਦੇ ਠਹਿਰਨ ਲਈ ਨਵੀਆਂ ਸਰਾਵਾਂ ਦੀ ਵੀ ਵੱਡੀ ਲੋੜ ਹੈ। ਇਸ ਸੰਬੰਧੀ ਅੰਤਰਿੰਗ ਕਮੇਟੀ ਨੇ ਸ਼੍ਰੀ ਅੰਮ੍ਰਿਤਸਰ ਵਿਖੇ ਨਗਰ ਨਿਗਮ ਦੀ ਹੱਦ ਤੋਂ ਬਾਹਰ ਖਾਸ ਕਰ GT ਰੋਡ ਤੇ ਜ਼ਮੀਨ ਖਰੀਦਣ ਦਾ ਫੈਸਲਾ ਵੀ ਕੀਤਾ। ਸਿੱਖ ਸੰਗਤਾਂ ਦੀ ਆਮਦ ਪਵਿੱਤਰ ਸ਼੍ਰੀ ਦਰਬਾਰ ਸਾਹਿਬ ਵਿੱਚ ਬਹੁਤ ਵੱਧ ਰਹੀ ਆ ਤੇ ਲੋਕਾਂ ਨੂੰ ਸਰਾਵਾਂ ਦੀ ਵੀ ਬੜੀ ਦਿੱਕਤ ਆ। ਅਸੀਂ ਪ੍ਰਬੰਧਕ ਕਰਤਾ ਵੀ ਇਹ ਮਹਿਸੂਸ ਕਰਦੇ ਹਾਂ, पर इत्थे लागे लागे जमीन घट होण करके कई बारी सुविधा जिहड़ियां एक यात्रू भी चाहुंदा वी परमाइसिस दे विचे मैनू जगह उह मिले, भावें सरां सारागढ़ी भी आ शहीदां वाली भी सरां आ उहदे ते भी अज डिस्कस होया सारा। एक तां साडी 5.5 acre इत्थे लागे पैली पई आ उहदा भी विचार होया भी सब कमेटी बना के ये ते भी मुलांकण किया जाए। कोई इधर अकाल तख्त साहब वाले पासे वो साड़ी जगह पई पैली ते नाल दी नाल एक सब कमेटी वो भी बनाई गई है जिहड़ी इस कारपोरेशन दीआं हद्दां तों बाहर अपनी असीं कहा भी कोई 5-10-20-50 acre कट्ठे मिल जाण सानूं होण GT रोड ते ते ओ भी लैण दे एक सब कमेटी जिहड़ी अज बनाई गई तां कि जिहड़ियां संगतां आउंदियां उत्थे सारे दफ्तर भी बने होण। श्रोमणी गुरद्वारा प्रबंधक कमेटी दे जिहड़े परमाइसिस दे अंदर दफ्तर आ इह भी हुण काफ़ी, क्योंकि ज्यों ज्यों रोज़ इंपलॉइज वधी जांदे कम श्रोमणी कमेटी का वधी जांदा ते दफ्तरां दे विच कमरियां दी ते बहिण दी भी घाट आ ते जिहड़े कोई दफ्तर बाहरों चलाए जा सकते उन्होंने उत्थे बाहर पैली लैके बनाता जाए। आम संगतां की सहूलत लई जे उत्थे सरावां बनावांगे होर मुहैया सहूलत करावांगे ते इत्थे ले आउण लई दरबार साहब लई कोई बसां कोई छोटे टेंपू जिहड़े आ उह सारे इंस्टाल कर दित्ते जाणगे। सो मुख तौर पर अज श्रोमणी गुरद्वारा प्रबंधक कमेटी के एजेक्टिव दे विच जिथे होर बहुत सारे फैसले लाए वो चेचे तौर पर 3-4 जिहड़े फैसले सी डिस्कस करके ले गए आ। देश दीआं वख-वख जेलां विच करीब 3 दहाकिआं तो नज़रबंद भाई बलवंत सिंह राजवाणा, प्रोफेसर दविंदरपाल सिंह भुल्लर अते भाई जगतार सिंह हवारा समेत समूह सिंघां दी रिहाई लई सिख पंथ दी नुमाइंदा जथेबंदी श्रोमणी गुरद्वारा प्रबंधक कमेटी वल्लों श्री दरबार साहिब नाल संबंधित गुरद्वारा श्री मंजी साहिब दीवान हाल विखे परसों तों आरंभ कीते गए श्री अखंडपाठ साहिब दे भोग पाए गए। जिक्रयोग है कि सिख कौम खातर जेलां कट्टण वाले सिंघां दी रिहाई नूं लैके श्रोमणी गुरद्वारा प्रबंधक कमेटी अते पंथक जथेबंदियां वल्लों चिरां तों आवाज़ उठाई जा रही है। श्रोमणी गुरद्वारा प्रबंधक कमेटी
ਵੱਲੋਂ ਜਨਰਲ ਇਜਲਾਸਾਂ ਦੌਰਾਨ ਵੀ ਇਸ ਸੰਬੰਧੀ ਮਤੇ ਪਾਸ ਕਰਕੇ ਭਾਰਤ ਸਰਕਾਰ ਨੂੰ ਭੇਜੇ ਜਾਂਦੇ ਰਹੇ, ਪਰੰਤੂ 3 ਦਹਾਕੇ ਲੰਘਣ ਤੋਂ ਬਾਅਦ ਅਤੇ ਭਾਰਤ ਸਰਕਾਰ ਦੇ ਐਲਾਨ ਤੋਂ ਬਾਅਦ ਵੀ ਅਨੇਕਾਂ ਸਿੰਘ ਦੇਸ਼ ਦੀਆਂ ਵੱਖ ਵੱਖ ਜੇਲ੍ਹਾਂ ਵਿੱਚ ਨਜ਼ਰਬੰਦ ਚੱਲੇ ਆ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸੇ ਦੌਰਾਨ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨਸ਼ੀਲ ਰਹੀ ਹੈ ਅਤੇ ਇਸੇ ਤਹਿਤ ਹੀ ਗੁਰੂ ਸਾਹਿਬ ਦਾ ਓਟ ਆਸਰਾ ਲੈਂਦਿਆਂ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਗੁਰੂ ਕੇ ਸਿੱਖ ਨੂੰ ਵਿਧੀ ਵੀ ਸਮਝਾਈ ਕਿ ਜਿਲੇ ਸਾਰੇ ਹੀਲੇ ਖਤਮ ਹੋ ਜਾਣ, ਸਾਰੇ ਗੁਰਮਤੇ ਖਤਮ ਹੋ ਜਾਣ, ਅਖੀਰ ਗੁਰੂ ਚਰਨਾਂ ਦੇ ਵਿੱਚ ਅਰਦਾਸ, ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ, ਜਿਹੜੀ ਸਤਿਗੁਰ ਜੀ ਆਪਣੇ ਦਰ ਤੇ ਆਪ ਪ੍ਰਵਾਨ ਕਰ। ਸੋ ਬੜੇ ਲੰਬੇ ਅਰਸੇ ਤੋਂ ਸਾਡੇ ਉਹ ਵੀਰ ਜਿਹੜੇ ਵੱਖ ਵੱਖ ਜੇਲ੍ਹਾਂ ਦੇ ਵਿੱਚ, ਕਈ ਤਾਂ 33-33 ਸਾਲ ਵੀ ਹੋ ਗਏ, ਉਹਨਾਂ ਦੇ ਰਿਹਾਈ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਰਲ ਕੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਪ੍ਰੰਪਤਾ ਕਰਵਾਈ। ਅੱਜ ਨਿਰਵਿਘਨਤਾ ਸਾਹਿਬ ਸਤਿਗੁਰ ਜੀ ਨੇ ਸੰਪੂਰਨ ਭੋਗ ਪਾਏ। ਭਾਈ ਬਲਵਾਨ ਸਿੰਘ ਜੀ ਰਾਜੋਵਾਲਾ ਜੇਲ੍ਹ ਦੇ ਵਿੱਚ ਗੁਰੂ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਜੇਲ੍ਹ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਸਰੋਵਰ ਦਾ ਜਲ ਭੇਜ ਕੇ ਉਹਦੇ ਵਿੱਚ ਇਸ਼ਨਾਨ ਕਰਵਾਇਆ, ਨਿਤਨੇਮ ਦੀ ਦਾਤ ਬਖਸ਼ਿਸ਼ ਕੀਤੀ। ਛੋਟੇ ਜਿਹੇ ਕਮਰੇ ਦੇ ਵਿੱਚ ਐਡੀ ਚੜ੍ਹਦੀ ਕਲਾ ਦਾ ਜੀਵਨ ਬਤੀਤ ਕਰਨਾ, ਇਹ ਗੁਰੂ ਤੋਂ ਬਗੈਰ ਪ੍ਰਾਪਤੀ ਨਹੀਂ ਹੁੰਦੀ। ਫਿਰ ਨਾਲ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ, ਕਿੱਡਾ ਵੱਡਾ ਪਰਿਵਾਰ ਤੇ ਕਿੱਡੇ ਵੱਡੇ ਪਰਿਵਾਰ ਦੇ ਉਹ ਵਿਦਵਾਨ, ਔਰ ਪਿਛੋਕੜ ਗੁਰੂ ਸਾਹਿਬ ਜੀ ਨੇ ਕਿੱਡਾ ਵੱਡਾ ਬਖਸ਼ ਕੀਤਾ, ਕਿਉਂਕਿ ਸਮਾਂ ਇਵੇਂ ਦਾ ਸੀ, ਸਿੱਖ ਤੋਂ ਜਰਿਆ ਨਹੀਂ ਗਿਆ, ਉਹ ਵੀ ਜੇਲ੍ਹ ਦੇ ਵਿੱਚ ਬੈਠੇ। ਭਾਈ ਜਗਤਾਰ ਸਿੰਘ ਜੀ ਹਵਾਲਾ, ਮਾਨਸਿਕ ਤੌਰ ਤੇ ਕਈ ਵਾਰੀ ਮਨੁੱਖ ਹਿੱਲ ਜਾਂਦਾ, ਪਰ ਮੈਂ ਦੇਖਦਾ ਜਿਵੇਂ ਚੜ੍ਹਦੀ ਕਲਾ ਦੇ ਵਿੱਚ ਉਹ ਆਪਣੇ ਹੁਣ ਤਾਂ ਘੱਟ ਕੱਢਦੇ ਆ ਆਉਂਦੇ ਆ, ਉਹ ਵੀ ਇੱਕ ਗੁਰੂ ਦੇ ਸਨਮੁਖ ਹੋਣ ਦਾ ਬੜਾ ਵੱਡਾ ਪ੍ਰਤੀਕ ਆ। ਸੋ ਮੈਂ ਜਿੱਥੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆਪਾਂ ਸਾਰਿਆਂ ਨੇ ਅਰਦਾਸ ਕੀਤੀ ਆ, ਇਹ ਅਰਦਾਸ ਸਾਡੇ ਸਤਿਗੁਰੂ ਜੀ ਨੇ ਕਬੂਲ ਵੀ ਕਰਨੀ। ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ ਆਸ ਸੀ ਕਿ ਜਿਹੜਾ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੈਂਟਰ ਸਰਕਾਰ ਨੇ ਮਨਾਇਆ, ਉਹ ਸ਼ਾਇਦ ਉਹਤੇ ਰਿਹਾਈ ਕਰਨਗੇ, ਪਰ ਕੁਝ ਨਹੀਂ ਹੋਇਆ, ਅੰਤ ਆਪਾਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਨੀ। ਅੱਜ ਵੱਖ ਵੱਖ ਜੇਲ੍ਹਾਂ ਦੇ ਵਿੱਚ 33 ਸਾਲ ਜਦ ਉਹ ਛੋਟੀ ਸਜ਼ਾ ਨਹੀਂ ਹੁੰਦੀ, ਜੇ 20 ਸਾਲ ਕਿਸੇ ਨੂੰ ਉਮਰ ਕੈਦ ਲਾਈਫ ਇੰਪ੍ਰਿਜ਼ਨਮੈਂਟ ਹੋ ਜਾਏ, ਉਹ 14 ਸਾਲਾਂ 'ਚ ਖਤਮ ਹੋ ਜਾਂਦੀ ਸੀ, ਪਰ ਸਾਡੇ ਤਾਂ ਨਸੀਬ ਅੱਜ ਪੱਲੇ ਪਰੋਲ ਨਹੀਂ ਪੈ ਰਹੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਜੋ ਗੁਰੂ ਪੰਜਵ ਪਾਤਸ਼ਾਹ ਨੇ ਸਾਨੂੰ ਯੋਗਤੀ ਦੱਸੀ, ਉਸ ਯੋਗਤੀ ਅਨੁਸਾਰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸਾਰੇ ਹੀਲੇ ਪੀਲੇ ਜੇਲੇ ਖਤਮ ਹੋ ਜਾਂਦੇ ਆ, ਉਸ ਦੇ ਗੁਰੂ ਦਾ ਸਿੱਖ ਗੁਰੂ ਦੇ ਸਨਮੁਖ ਹੋ ਕੇ ਅਰਦਾਸ ਕਰਦਾ, ਸਿੱਖ ਪੰਥ ਸਮੁੱਚਾ। ਅੱਜ ਦਿੱਲੀ ਵੀ ਅਰਦਾਸ ਹੋ ਰਹੀ ਆ, ਇੱਥੇ ਵੀ ਆਪਾਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਆ, ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਵਿੱਤਰ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪੂਰਾ ਆਰੰਭ ਕਰਵਾਏ ਗਏ ਸੀ, ਜਿਨ੍ਹਾਂ ਦੇ ਅੱਜ ਸੰਪੂਰਨ ਭੋਗ ਪਏ ਨੇ। ਇਹ ਸ੍ਰੀ ਅਖੰਡ ਪਾਠ ਸਾਹਿਬ ਉਹਨਾਂ ਮਹਾਨ ਯੋਧਿਆਂ ਜੋ ਲਗਭਗ 30 ਤੋਂ 35, 33, 33, 34, 34 ਸਾਲ ਤੋਂ ਜੇਲ੍ਹਾਂ ਦੇ ਅੰਦਰ ਬੰਦ ਆ, ਜਿਨ੍ਹਾਂ ਦੇ ਬਹੁਤ ਜ਼ਿਆਦਾ ਝੂਠੇ ਕੇਸ ਪਾਏ ਗਏ, ਬੜੀਆਂ ਬੜੀਆਂ ਵੱਡੀਆਂ ਧਰਾਵਾਂ ਲਾਈਆਂ ਗਈਆਂ, ਜਿਨ੍ਹਾਂ ਨੂੰ ਕਾਲ ਕੁਰਸੀਆਂ ਦੇ ਵਿੱਚ ਬੰਦ ਕੀਤਾ ਗਿਆ, ਬੜਾ ਵੱਡਾ ਉਹਨਾਂ ਸੰਤਾਪ ਹੰਢਾਇਆ। ਕੁਝ ਤੇ ਯੋਧੇ ਜਿਹੜੇ ਦਿਮਾਗੀ ਸੰਤੁਲਨ ਹੀ ਗਵਾ ਬੈਠੇ ਨੇ, ਉਹਨਾਂ ਦੀ ਰਿਹਾਈ ਦੇ ਸੰਬੰਧ ਵਿੱਚ ਸਮੁੱਚੀ ਕੌਮ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਇੱਥੇ ਆਰੰਭ ਕਰਵਾਏ ਗਏ ਸੀ, ਉਹਨਾਂ ਦਾ ਅੱਜ ਭੋਗ ਪਏ ਆ। ਅਰਦਾਸ ਬੇਨਤੀ ਕੀਤੀ ਗਈ ਆ ਕਿ ਉਹ ਜਿਹੜੇ ਯੋਧੇ ਨੇ ਉਹਨਾਂ ਨੂੰ ਗੁਰੂ ਪਾਤਸ਼ਾਹ ਕਿਰਪਾ ਕਰਨ, ਬਹੁਤ ਜਲਦੀ ਰਿਹਾ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਆਉਣ, ਔਰ ਸਰਕਾਰਾਂ ਨੂੰ ਪੂਰੀ ਤਰ੍ਹਾਂ ਗੌਰ ਕਰਨੀ ਚਾਹੀਦੀ ਆ ਕਿ ਇਹਨਾਂ ਦੇ ਜੋ ਨਜਾਇਜ਼ ਪਰਚੇ ਕੀਤੇ ਗਏ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਅਤੇ ਸਿੱਖਾਂ ਦਾ ਜਿਹੜਾ ਮਨ ਉਹ ਜਿੱਤਿਆ ਜਾਵੇ। ਇਹੀ ਮੇਰੀ ਉਸ ਗੁਰੂ ਰਾਮਦਾਸ ਪਾਤਸ਼ਾਹ ਦੇ ਅਰਦਾਸ ਹੈ ਵੀ ਸਾਡੀ ਜਿਹੜੀ ਅਰਦਾਸ ਆ ਉਹ ਪ੍ਰਵਾਨ ਹੋਵੇ।
श्री गुरु रामदास यूनिवर्सिटी ऑफ हेल्थ साइंस श्री अमृतसर विखे 5वीं अंतरराष्ट्रीय लाइव सर्जिकल कॉन्फ्रेंस ENT कॉन्क्लेव 2022 का आयोजन किया गया। कॉन्फ्रेंस में डॉक्टर अरुण बैनिक डायरेक्टर नेशनल सेंटर फॉर डिसेबिलिटी स्टडीज नवी दिल्ली ने मुख्य मेहमान वजों शिरकत की। कॉन्फ्रेंस में भारत भर तो 300 तो वध ENT डॉक्टरों ने हिस्सा लिया। विश्व भर तो ऑनलाइन माध्यम राही जुड़े प्रसिद्ध डॉक्टरों द्वारा लाइव सर्जरियां राही ऑपरेटिंग फैकल्टी नाल सीधे तौर पर गलबात करके अपने ज्ञान में होर वाधा किया। कॉन्फ्रेंस में खास तौर पर कोविड महामारी तो बाद कन नक गले दीआं बीमारियां के अध्ययन उत्ते आ रही नवीनतम तकनीकों के इस्तेमाल पर जोर दिता गया। ये भारत सरकार की सामाजिक न्याय और अधिकारिता मंत्रालय के अधीन है। ये संस्थान की भारत सरकार की काफ़ी योजनाएं हमें चलाते हैं। इनमें से एक योजना है एडिप स्कीम, जिस स्कीम के अंदर मुफ्त में हमें जो गरीब लोगों को, गरीब माता पिता, श्रवण दिव्यांग जन बच्चों को कॉकलेट इम्प्लांट की सेवा दान करते हैं। ये जो गुरु रामदास यूनिवर्सिटी ऑफ हेल्थ साइंसेस, ये एक संस्था, ये मेडिकल कॉलेज को, ये यूनिवर्सिटी को भारत सरकार से अनुमोदन मिले हैं, जिनको एडिप स्कीम के द्वारा कॉकलेट इम्प्लांट सर्जरी के लिए ये हमें अनुप्रेरित किए हैं। आज पिछले 3 सालों से इस योजना के अंतर्गत गुरु रामदास यूनिवर्सिटी ऑफ हेल्थ साइंसेस उन्होंने लगभग 50 के ऊपर कॉकलेट इम्प्लांट सर्जरी किए हैं और उनके ENT डिपार्टमेंट में उनके जो सर्जरी के बाद रिहैबिलिटेशन प्रोग्राम चला रहे हैं। Oh, so I'm a surgeon, what we call otology surgeon, which means a surgeon for ear, for deafness and hearing problems, which means congenital malformation, sequela from the chronic otitis or things like this. And I'm living in France and I'm operating in a very well-known clinic, which is well-known in the world for this type of surgery. That is based in a very small place called Béziers. I'm sure nobody knows about that, but this is located close to, I would say, between the Italian border and the Spanish border, close to the sea. And a lot of patients come to this clinic, even from foreign countries. So my pleasure here is to come to a very big center. I think this center of research of hearing, and specifically with my friend Jaskaran Singh, is really a very important center, one of the best in India. And this is the main reason why I'm coming here. To teach anybody here, because I think nobody needs any teaching. ਅਤੇ ਅੱਜ ਜਿਹੜਾ ਸਾਡੀ ਕਾਨਫਰੰਸ ਹੋਈ ਹੈ, ਇੰਟਰਨੈਸ਼ਨਲ ਕਾਨਫਰੰਸ ਹੈਗੀ ਹੈ, ਇਹਦੇ 'ਚ ਅਸੀਂ ਸਭ ਤੋਂ ਪਹਿਲਾਂ ਕੱਲ੍ਹ ਸਕਲ ਬੇਸ ਦੇ ਕੇਸਿਸ ਕੀਤੇ ਹੈ, ਨਿਊਰੋ ਅਤੇ ਸਕਲ ਬੇਸ ਦੇ ਕੇਸ ਕੀਤੇ ਹੈ, ਜਿਹੜੇ ਡਾਕਟਰ ਸਤੀਸ਼ ਜੈਨ ਨੇ ਓਪਰੇਟ ਕੀਤੇ ਹੈ। ਲਾਈਵ ਸਰਜਰੀ ਹੋਈ ਹੈ, ਕਹਿਣ ਦਾ ਭਾਵ ਹੈ ਕਿ ਜਿਹੜਾ ਓਟੀ 'ਚ ਓਪਰੇਸ਼ਨ ਹੋ ਰਿਹਾ ਸੀ, ਅਸੀਂ ਡੈਲੀਕੇਟਸ ਜਿੰਨੇ ਵੀ ਆਏ ਹੈ ਉਹਨਾਂ ਨੂੰ ਉਹਨਾਂ ਦੀ ਅਕੈਡਮਿਕ ਟ੍ਰੇਨਿੰਗ ਹੋਈ ਹੈ ਉਹਦੇ 'ਚ, ਅਤੇ ਉਹਦਾ ਜੋ ਆਪਾਂ ਲਾਈਵ ਸਰਜੀਕਲ ਟਰਾਂਸਮਿਟ ਕੀਤਾ। ਦੂਜੇ 'ਤੇ ਡਾਕਟਰ ਦੁਬੇ ਸਾਹਿਬ ਹੈਗੇ ਹਾਂ, ਸਾਡੇ ਮੈਂਟਰ ਹੈਗੇ ਹਾਂ ਕੋਕਲੀਅਰ ਇੰਪਲਾਂਟ ਪ੍ਰੋਗਰਾਮ ਦੇ, ਭੋਪਾਲ ਤੋਂ ਹੈਗੇ ਹਾਂ। ਸਰ ਦੀ ਸੁਪਰਵੀਜ਼ਨ 'ਚ ਅਸੀਂ ਹੁਣ 130 ਇੰਪਲਾਂਟ ਕਰ ਲਏ ਕੋਕਲੀਅਰ ਇੰਪਲਾਂਟ, ਸਾਡਾ ਕਾਫੀ ਸਕਸੈਸਫੁਲ ਪ੍ਰੋਗਰਾਮ ਚੱਲ ਰਿਹਾ ਕੋਕਲੀਅਰ ਇੰਪਲਾਂਟ ਦਾ। ਅਤੇ ਸਾਡੇ ਡੀਨ ਸਾਹਿਬ ਦੀ, ਡਾਕਟਰ APਸਿੰਘ ਦੀ ਇਨਕਰੇਜਮੈਂਟ ਦੇ, ਉਹਨਾਂ ਦੀ ਸੁਪਰਵੀਜ਼ਨ ਅਤੇ ਵਿਜ਼ਨ ਦਾ ਹੀ ਸਦਕਾ ਇਹ ਹੈਗਾ ਕਿ ਅੱਜ ਆਪਾਂ ਇੰਨੇ ਸ਼ੋਰਟ ਪੀਰੀਅਡ 'ਚ 130 ਇੰਪਲਾਂਟ ਪੂਰੇ ਕੀਤੇ ਹੈ। ਅਤੇ ਸਾਡੇ ਚੀਫ ਗੈਸਟ ਹੈਗੇ ਹਾਂ ਡਾਕਟਰ ਵਰਨਿਕ, ਬੰਬੇ ਤੋਂ ਆਏ ਹਾਂ, ਸਾਡੀ ਇਕੁਇਜ਼ਨ ਨੂੰ ਗ੍ਰੇਸ ਕਰਨ ਆਏ ਹਾਂ, ਸਾਨੂੰ ਬਲੈਸਿੰਗਸ ਦੇਣ ਆਏ ਹਾਂ ਕਿ ਅਸੀਂ ਇੱਦਾਂ ਦੇ ਪ੍ਰੋਗਰਾਮ ਹੋਰ ਅੱਗੇ ਕਰੀ ਜਾਈਏ। ਕੁੱਲ ਮਿਲਾ ਕੇ 20 ਓਪਰੇਸ਼ਨ ਹੋਏ ਹੈ ਕੱਲ੍ਹ ਅਤੇ ਅੱਜ ਦੇ ਵਿੱਚ, ਅਤੇ ਇਹ ਸਾਰੇ ਓਪਰੇਸ਼ਨ ਫ੍ਰੀ ਹੋਏ ਹੈ। ਸਾਰੇ ਕੰਪਲੀਕੇਟਡ ਪੇਸ਼ੈਂਟ ਸੀ, ਕਾਫੀ ਜ਼ਿਆਦਾ ਐਡਵਾਂਸਡ ਸਰਜਰੀ ਸੀਗੀਆਂ, ਅਤੇ ਸਾਡੇ ਇੰਸਟੀਟਿਊਟ 'ਚ ਇੰਨਾ ਇਨਫਰਾਸਟਰਕਚਰ ਹੈਗਾ ਕਿ ਅਸੀਂ ਇਕੁਅਲੈਂਟ ਟੂ PGI ਆ, ਉਹਦੇ ਤੋਂ ਵੀ ਅਸੀਂ ਐਡਵਾਂਸ ਕੰਮ 'ਤੇ ਆਏ ਹਾਂ। ਅਤੇ ਸਾਡਾ ਇਹੀ ਮੋਟਿਵ ਹੈ ਕਿ ਬੀਇੰਗ ਲੀਡਰਸ ਇਨ ਹੈਲਥ ਕੇਅਰ ਇਨ ਪੰਜਾਬ, ਸਾਡੀ ਰਿਸਪੋਂਸੀਬਿਲਟੀ ਵੀ ਬਣਦੀ ਹੈ ਅੱਛੇ ਇਲਾਜ ਦੇ ਨਾਲ ਨਾਲ ਅਸੀਂ ਨਾਲ ਆਪਣੇ ਫੈਲੋ ਡਾਕਟਰਸ ਨੂੰ ਟ੍ਰੇਨਿੰਗ ਵੀ ਦਈਏ। ਅਤੇ ਉਹ ਟ੍ਰੇਨਿੰਗ ਲਈ ਜਿੱਦਾਂ ਸਾਡੇ ਡਾਕਟਰ APਸਿੰਘ ਡੀਨ ਹੈਗੇ, ਉਹਨਾਂ ਦਾ ਕੋਂਸਟੈਂਟ ਐਫਰਟ ਰਹਿੰਦਾ ਕਿ ਅਸੀਂ ਜਿੰਨੇ ਵੀ ਸਾਡੇ ਸਟਾਲਵਰਡਸ ਹੈਗੇ ਹੈ ਫੀਲਡ ਦੇ, ਉਹਨਾਂ ਨੂੰ ਇਨਵਾਈਟ ਕਰੀਦਾ, ਉਹਨਾਂ ਦੀ ਨੌਲੇਜ ਆਪਾਂ ਸ਼ੇਅਰ ਕਰੀਦੀ ਹੈ, ਅਤੇ ਆਪਣੇ ਡੈਲੀਗੇਟਸ ਨੂੰ ਟ੍ਰੇਨ ਕਰੀਦਾ। ਅਤੇ 250 ਤੋਂ ਉੱਪਰ ਡਾਕਟਰ ਇੱਥੇ ਟ੍ਰੇਨਿੰਗ ਲੈਣ ਆਇਆ ਹੋਇਆ।
ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਕਿਹਾ ਕਿ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਕਿਉਂ ਨਹੀਂ ਰਿਹਾਅ ਕਰ ਰਹੀ ਕੇਜਰੀਵਾਲ ਸਰਕਾਰ। ਲੰਮੇ ਸਮੇਂ ਤੋਂ ਦਿੱਲੀ ਸਮੇਤ ਦੇਸ਼ ਦੀਆਂ ਵੱਖ ਵੱਖ ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਲਈ ਬੀਤੇ ਦਿਨੀ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਵਿਖੇ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਹਿਊਮਨ ਰਾਈਟਸ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਨੇ ਹਿੱਸਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ, ਅਸੀਂ ਇਹ ਜਾਣਦੇ ਹਾਂ ਕਿ ਜਿਹੜਾ ਇਤਿਹਾਸ ਹੈ ਉਹ ਕੌਮਾਂ ਦੀ ਜਾਨ ਹੋਇਆ ਕਰਦਾ ਅਤੇ ਇਤਿਹਾਸ ਸਿਰਜਣ ਵਾਲੇ ਲੋਕ ਜਿਹੜੇ ਆ ਯੋਧੇ ਹੁੰਦੇ ਨੇ, ਮਹਾਨ ਹੁੰਦੇ ਨੇ। ਸੋ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਸਿੱਖਾਂ ਦੇ ਹੱਕਾਂ ਦੀ ਪਿਛਲੇ ਸਮੇਂ ਲੜਾਈ ਲੜੀ ਗਈ, ਉਸ ਲੜਾਈ ਦੇ ਵਿੱਚ ਬਹੁਤ ਸਾਰੇ ਸੂਰਬੀਰ ਯੋਧਿਆਂ ਨੇ ਉਸ ਹੱਕਾਂ ਦੀ ਲੜਾਈ ਲੜੀ ਜਿਹਨੂੰ ਦੇਸ਼ ਦੇ ਲੋਕਾਂ ਨੇ ਅੱਤਵਾਦ ਅਤੇ ਵੱਖਵਾਦ ਦਾ ਨਾਂ ਦਿੱਤਾ। ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਨੌਜਵਾਨ ਨੇ ਜਿਨ੍ਹਾਂ ਨੇ ਇਹ ਦੇਸ਼ ਦੇ ਹੱਕਾਂ ਦੀ ਗੱਲ ਕੀਤੀ ਆ, ਪੰਜਾਬ ਸਿੱਖਾਂ ਦੇ ਹੱਕਾਂ ਦੀ ਗੱਲ ਕੀਤੀ ਆ, ਉਹ ਜਿਹੜੇ ਜਿਹੜਾ ਜਮੰਦ ਨੇ, ਕਰੀਬ 3 ਦਹਾਕੇ ਹੋ ਚੁੱਕੇ ਨੇ। ਸੋ ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਨਾਲ ਜਿਹੜੀ ਧੱਕੇਸ਼ਾਹੀ ਆ ਇਹ ਬਹੁਤ ਮਾੜੀ ਆ, ਅਤੇ ਖਾਸ ਤੌਰ 'ਤੇ ਸਿੱਖ ਬੰਦੀ ਜਿਹੜੇ ਆ ਉਹ ਬੰਦ ਨੇ, ਜਿਹੜੇ ਦਿੱਲੀ ਦੇ ਕਤਲੇਆਮ ਦੇ ਅੰਦਰ ਦੋਸ਼ੀ ਸਨ, ਉਹ ਬਹੁਤ ਸਾਰੇ ਰਿਹਾਅ ਹੋ ਚੁੱਕੇ ਨੇ, ਆਪਣੀ ਘਰੀ ਆਪਣਾ ਜਿਹੜਾ ਵੀ ਜੀਵਨ ਦਾ ਆਨੰਦ ਮਾਣ ਰਹੇ ਆ। ਸੋ ਪਿਛਲੇ ਦਿਨੀ ਮੌਜੂਦਾ ਜਿਹੜੀ ਮੋਦੀ ਸਰਕਾਰ ਆ ਉਹ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ ਕਿ 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ ਕਿ ਉਹਨਾਂ ਦੀ ਰਿਹਾਈ ਦਾ ਐਲਾਨ ਕੀਤਾ ਗਿਆ, ਜਿੱਥੇ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਖਤਮ ਕਰਨ ਦਾ ਸੀਗਾ ਐਲਾਨ। ਪਰ ਉਹ ਐਲਾਨ ਜਿਹੜਾ ਅੱਜ 2-3 ਸਾਲ ਹੋ ਚੁੱਕੇ ਨੇ, ਉਹ ਐਲਾਨ ਜਿਹੜਾ ਉੱਥੇ ਦਾ ਉੱਥੇ ਹੀ ਖੜ੍ਹਾ। ਸੋ ਅਸੀਂ ਇਹ ਸਮਝਦੇ ਹਾਂ ਕਿ ਮੋਦੀ ਸਰਕਾਰ ਜਿਹੜੀ ਆ ਆਪਣੇ ਕੀਤੇ ਵਾਅਦਿਆਂ ਤੋਂ ਕਿਉਂ ਮੁੱਕਰ ਰਹੀ ਆ। ਕੇਜਰੀਵਾਲ ਮੁੱਖ ਮੰਤਰੀ ਆ, ਉਹਦੇ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਵਿੱਚ ਵੱਡਾ ਰੋੜਾ ਅੜਿੱਕਾ ਬਣਾਇਆ ਗਿਆ। 3 ਵਾਰ ਐਪਲੀਕੇਸ਼ਨ ਗਈ ਆ ਉਹਦੀ ਰਿਹਾਈ ਦੇ ਸੰਬੰਧ ਵਿੱਚ, ਕਿਉਂਕਿ ਸੈਂਟਰ ਸਰਕਾਰ ਨੇ ਫੈਸਲਾ ਕਰ ਦਿੱਤਾ, ਪਰ ਉਹ ਵੀ ਜਿਹੜਾ ਫੈਸਲਾ ਲਾਗੂ ਨਹੀਂ ਹੋ ਰਿਹਾ। ਅਸੀਂ ਇਹ ਦੇਖ ਰਹੇ ਹਾਂ ਕਿ ਕਿਉਂ ਸਿੱਖਾਂ ਨਾਲ ਇਸ ਤਰ੍ਹਾਂ ਵਿਤਕਰਾ ਕੀਤਾ ਜਾ ਰਿਹਾ, ਚਾਹੇ ਇੱਥੇ ਕਾਂਗਰਸ ਆਈ, ਚਾਹੇ ਹੁਣ ਭਾਜਪਾ ਆਈ ਆ, ਚਾਹੇ ਇੱਥੇ ਕਿਨਾ ਆਮ ਆਦਮੀ ਆਈ ਆ। ਸੋ ਇਹ ਗੱਲਾਂ ਜਿਹੜੀਆਂ ਵਾ ਸਾਡੇ ਵਾਸਤੇ ਬੜੀਆਂ ਦੁਖਦਾਈ ਨੇ। ਅੱਜ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਹਿਊਮਨ ਰਾਈਟਸ ਔਰਗਨਾਈਜੇਸ਼ਨ ਵੱਲੋਂ ਅੱਜ ਅੰਮ੍ਰਿਤਸਰ ਗੁਰੂ ਕੀ ਨਗਰੀ ਵਿਖੇ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿੱਚ ਅੱਜ ਇੱਕ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ। ਅਤੇ ਹੁਣ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ। ਸ਼ਹੀਦੀ ਦਿਨ ਹੈ ਅੱਜ ਦੇ ਦਿਨ, ਜਮਰੌਦ ਦੇ ਕਿਲ੍ਹੇ ਅੰਦਰ ਉਹਨਾਂ ਨੇ ਪੰਥ ਦੀ ਖਾਤਰ, ਖਾਲਸੇ ਕੌਮ ਦੀ ਖਾਤਰ, ਖਾਲਸੇ ਦੇ ਕੇਸਰੀ ਨਿਸ਼ਾਨ ਦੀ ਖਾਤਰ ਅੱਜ ਦੇ ਦਿਨ ਸ਼ਹਾਦਤ ਦਾ ਜਾਮ ਪੀਤਾ। ਉਹ ਮਹਾਨ ਸੂਰਮਾ ਜਿਨ੍ਹਾਂ ਨੂੰ ਨਲੂਏ ਦਾ ਖਿਤਾਬ, ਸ਼ੇਰ ਨੂੰ ਮਾਰਨ ਕਰਕੇ ਮਹਾਰਾਜੇ ਰਣਜੀਤ ਸਿੰਘ ਦੇ ਉੱਪਰ ਜਦੋਂ ਸ਼ੇਰ ਨੇ ਹਮਲਾ ਕੀਤਾ ਤਾਂ ਸ਼ੇਰ ਨੂੰ ਦੋਵਾਂ ਹੱਥਾਂ ਨਾਲ ਉਹਦੇ ਜਵਾੜਿਆਂ ਤੋਂ ਪਕੜ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਤਾਂ ਮਹਾਰਾਜੇ ਰਣਜੀਤ ਸਿੰਘ ਨੇ ਉਹਨਾਂ ਨੂੰ ਨਲੂਏ ਦਾ ਖਿਤਾਬ ਦਿੱਤਾ। ਜਮਰਾਓ ਦਾ ਐਸਾ ਕਿਲ੍ਹਾ ਜਿਸ ਨੂੰ ਅੱਜ ਤੱਕ ਦੀਆਂ ਤਾਕਤਾਂ, ਵੱਡੀਆਂ ਤੋਂ ਵੱਡੀਆਂ ਤਾਕਤਾਂ ਨਹੀਂ ਜਿੱਤ ਸਕੀਆਂ। ਇੱਕੋ ਇੱਕ ਕੌਮ ਦਾ ਮਹਾਨ ਜਰਨੈਲ, ਵਿਸ਼ਵ ਦੇ 10 ਜਰਨੈਲਾਂ ਦੇ ਵਿੱਚ ਜਿਨ੍ਹਾਂ ਦਾ ਨਾਮ ਸ਼ਾਮਲ ਹੈ, ਉਹ ਕੌਮ ਦਾ ਹੀਰਾ ਜਿਨ੍ਹਾਂ ਨੇ ਖਾਲਸੇ ਦਾ ਨਿਸ਼ਾਨ, ਕੇਸਰੀ ਨਿਸ਼ਾਨ ਉਸ ਜਮਰਾਓ ਦੇ ਕਿਲ੍ਹੇ ਦੇ ਉੱਪਰ ਚਲਾਇਆ ਅਤੇ ਉੱਪਰ ਕਾਬਜ਼ ਵੀ ਰੱਖਿਆ, ਅੰਤਲੇ ਸਵਾਸਾਂ ਤੱਕ ਆਪ ਉਸ ਨਿਸ਼ਾਨ ਨੂੰ ਗੁਰਸੰਗਤ ਜੀ ਨਤਮਸਤਕ ਹੁੰਦੇ ਰਹੇ, ਉੱਥੇ ਕਾਬਜ਼ ਰੱਖਿਆ ਅਤੇ ਉਹਦੇ ਲਈ ਸ਼ਹਾਦਤ ਦਾ ਜਾਮ ਪੀਤਾ, ਜਿਸ ਕਰਕੇ ਅਕਾਲੀ ਫੂਲਾ ਸਿੰਘ ਜੀ ਵੱਲੋਂ ਉਹਨਾਂ ਨੂੰ ਸਰਦਾਰ ਦਾ ਖਿਤਾਬ, ਮਹਾਨ ਜਰਨੈਲ ਦਾ ਖਿਤਾਬ ਪ੍ਰਾਪਤ ਸੀ, ਜਿਨ੍ਹਾਂ ਦੇ ਨਾਮ ਦਾ ਮਹਾਰਾਜੇ ਵੱਲੋਂ ਖੁਸ਼ ਹੋ ਕਰਕੇ ਉਹਨਾਂ ਨੂੰ ਜਿੱਥੇ ਕਸ਼ਮੀਰ ਦਾ ਗਵਰਨਰ ਥਾਪਿਆ ਉੱਥੇ ਕਸ਼ਮੀਰ ਦੇ ਵਿੱਚ ਆਪਣੇ ਨਾਮ ਦਾ ਸਿੱਕਾ ਚਲਾਉਣ ਦੀ ਆਗਿਆ ਦਿੱਤੀ। ਅਤੇ ਜਦੋਂ ਉਹਨਾਂ ਨੇ ਕਸ਼ਮੀਰ ਤੋਂ ਬਾਅਦ ਵਿੱਚ ਗੁਰਸੰਗਤ ਜੀ ਪਿਸ਼ਾਵਰ ਨੂੰ ਜਿੱਤਿਆ ਤਾਂ ਪਿਸ਼ਾਵਰ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਆਪਣੇ ਨਾਮ ਦਾ ਸਿੱਕਾ ਚਲਾਉਣ ਦੀ ਆਗਿਆ ਦਿੱਤੀ। ਐਸੇ ਮਹਾਨ ਸੂਰਮੇ, ਮਹਾਨ ਯੋਧੇ ਦਾ ਅੱਜ ਸ਼ਹੀਦੀ ਦਿਨ ਹੈ। ਲੋੜ ਹੈ ਪੰਥ ਨੂੰ ਆਪਣੇ ਘਰ ਘਰ ਵਿੱਚ ਬੱਚੇ ਬੱਚੇ ਤੱਕ ਉਹਨਾਂ ਦੀਆਂ ਸ਼ਹਾਦਤ ਦੀਆਂ ਗਾਥਾਵਾਂ ਪਹੁੰਚਾਈਆਂ ਜਾਣ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ 2 ਰੋਜ਼ਾ ਯੁਵਕ ਮੇਲਾ ਪ੍ਰਗਾਸ 2022 ਆਪਣੀਆਂ ਮਿੱਟ ਯਾਦਾਂ ਨੂੰ ਛੱਡਦਾ ਹੋਇਆ ਸਮਾਪਤ ਹੋਇਆ। ਯੁਵਕ ਮੇਲੇ ਵਿੱਚ ਵੱਖ ਵੱਖ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ 1200 ਤੋਂ ਵੱਧ ਪ੍ਰਤੀਯੋਗੀਆਂ ਨੇ ਭਾਗ ਲਿਆ। ਫੈਸਟੀਵਲ ਦਾ ਉਦਘਾਟਨ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਨੇ ਕੀਤਾ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅਜਿਹੇ ਮੇਲਿਆਂ ਨਾਲ ਵਿਦਿਆਰਥੀਆਂ ਨੂੰ ਵੱਖ ਵੱਖ ਖੇਤਰਾਂ ਵਿੱਚ ਆਪਣੀ ਛੁਪੀ ਹੋਈ ਪ੍ਰਤਿਭਾ ਨੂੰ ਵੇਖਣ ਦਾ ਮੌਕਾ ਮਿਲਦਾ ਹੈ। ਉਹਨਾਂ ਕਿਹਾ ਕਿ ਹਰ ਵਿਦਿਆਰਥੀ ਨੂੰ ਅਜਿਹੇ ਸਮਾਗਮਾਂ ਵਿੱਚ ਭਾਗ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਜਿਹੇ ਮੁਕਾਬਲੇ ਵਿਦਿਆਰਥੀ ਨੂੰ ਜੀਵਨ ਵਿੱਚ ਸਫਲ ਹੋਣ ਲਈ ਮਾਨਸਿਕ ਬਲ ਪ੍ਰਦਾਨ ਕਰਦੇ ਨੇ। ਨਾਲ ਹੀ ਉਹਨਾਂ ਦੱਸਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵੱਲੋਂ 2 ਦਿਨਾਂ ਯੁਵਕ ਮੇਲੇ ਦਾ ਆਯੋਜਨ ਕੀਤਾ ਗਿਆ ਹੈ। ਇਸ ਯੁਵਕ ਮੇਲੇ ਵਿੱਚ ਪੰਜਾਬ ਦੇ ਵੱਖ ਵੱਖ ਖਿੱਤਿਆਂ ਜਿਵੇਂ ਕਿ ਮਾਝਾ, ਮਾਲਵਾ, ਦੁਆਬਾ ਤੋਂ ਲਗਭਗ 45 ਤੋਂ ਵੀ ਵੱਧ ਸੰਸਥਾਵਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ ਹੈ। ਇਸ 2 ਦਿਨਾਂ ਯੁਵਕ ਮੇਲੇ ਦਾ ਮੰਤਵ
विद्यार्थियों अपने अमीर सभ्याचार नाल जुड़न का एक उपराला सी, जिस विच असी वख-वख मुकाबले जिमें कि डेक्लेमेशन कॉन्टेस्ट, रंगोली कंपीटिशन, फेस पेंटिंग, क्ले मॉडलिंग, विरासती पिंड भी असी इत्थे एक स्थापित किया आ। उस तो इलावा होर मुकाबले जिस तरह के बेस्ट आउट ऑफ वेस्ट, पोस्टर मेकिंग, स्लोगन राइटिंग, ते उस तो अलावा जो सभ्याचारक मुकाबले हैं जिन्हां विच मलवई गिद्धा, भंगड़ा, तो लड़कियां दा गिद्धा, स्किट, नाटक आदि शामिल सन। इन्हां सारे प्रोग्रामां विच विद्यार्थियों ने बहुत ही बढ़ चढ़ के शमूलीयत की, इस युवक मेले नूं बहुत ही भरमा हुंगारा मिलिया है। मेन जो असी फोकस रखिया है इस युवक मेले दे विच कि विद्यार्थियों नूं अपने अमीर सभ्याचार नाल जोड़िए, तो इहदे वास्ते असी गतके दे मुकाबले विद्यार्थियों के करवाए हैं। इस तो बिना शब्द गायन मुकाबले, ग्रुप शब्द गायन मुकाबले भी आयोजित किए गए हैं। इस यूथ मेले दे विच 1200 के करीब विद्यार्थियों ने भाग लिया, जिस विच 700 विद्यार्थी बाहरलियां संस्थावां तो सन, 500 विद्यार्थी इस यूनिवर्सिटी तो सन। इस विशेष प्रोग्राम विच साडी ये भरपूर कोशिश रहिंदी है कि सारे हफ्ते दीआं पंथक सरगर्मियां दे नाल तुहानूं रूबरू करवाईए। साडे इस प्रोग्राम संबंधी या श्रोमणी गुरुद्वारा प्रबंधक कमेटी संबंधी तुसीं कोई राय, कोई सुझाव देना चाहते हो तो मेल करो feedback@PTCnetwork.com ते। अगले हफ्ते फिर हाज़र होवांगे सिख सरगर्मियां लैके। तद तक लई इजाजत। वाहेगुरू जी का खालसा, वाहेगुरू जी की फतेह।